लो जी टर्बो तो खोलती है तो हुण नवीं लैन गए हुए आ, नवीं लैके आउणगे ते फिर कसांगे। ते होर सुनाओ किदां? सत श्री अकाल सारिआं नूं। ठीक ठाक वधिया यात्रा रही। ते हुण आउंदे आ ते कसदे आ शो उत्तों लाउने आ। लो जी आ गई टर्बो, इंटरकूलर भी आ गया, वो पिया खोल के विखाउंदे, वो भी खोल के विखाउंदे। टर्बो भी आ गई, टर्बो 61 नंबर। आ जाना तो जुगाड़ कर ही लेना मैं। टर्बो चीरे कटर ना दे के नाटों में पै जाएंगे। एक मोटी एक बदली है। लैंड जा भी लिया है ना, प्लेट जी भी बना लिया। ये नहीं करता। लो जी शो लाती है ते हुण टर्बो कहनी, पुरानी टर्बो खोलती, वो लीक सीगी ते नवीं उही लाउणी सीगी, वड्डी लाउणी सीगी, वड्डी टर्बो लाउणी सीगी। ते शो हुण फिर लावांगे, वेखांगे। शो तो शायद ही लाइए, उतला ओह ला देंगे तवाकड़ा आ जिहड़ा हुंदा। ते ओहदी भी शो खोलती है, ओहदे करना ओह सैट इंटरकूलर, वो भी हैप्पी करदा सैट। टर्बो घकाउणी पैनी थोड़ी जी, लगा पिया। लो जी बैकू नूं किश्ती लिया के दित्ती, देखो चलदी कढ़दी आवाज़। लो जी लगे हैं कहन टर्बो, टर्बो कहते हैं हुण। हैप्पी मैस्त्री का सूगा पुੱਛੇ ਜਾਂਦਾ ਕਦੇ ਕੋਈ ਕਦੇ ਨਾਟ ਪਤਾ ਨਹੀਂ ਪਹਿਲਾਂ ਦੋਨੇ ਪਾਸੇ ਨੂੰ ਘੁਮਾ ਕੇ ਵੇਖੀ ਤੇ ਕਿੱਧਰ ਨੂੰ ਖੁੱਲਦਾ। पा दे कड़ाका पीड़ियो। हैप्पी मैस्त्री दी कीती टर्बो। लो ਅੱਛਾ ਵਿੱਚੋਂ ਘੁਮਾਉਣ ਲੱਗਾ ਹੋਰ। लो जी ला दी है, स्टार्ट करके। नट नहीं पैंदे, थोड़े जे खुले मारदे। ਮੁੜੇ ਟੇਡਾ ਵਿੰਗਾ ਕਰਕੇ लगा स्टार्ट कर। पत्ता नहीं बनता। ਸੁਣਿਆ ਤਾਂ ਹੈ ਨਹੀਂ ਲੱਗ ਪਲੇਟ ਫਰੈਪ ਮਾਰ। ਪੈਰ ਤਾਂ ਸਾਰਾ ਹੀ ਚੱਕਦਾ ਜੀ। ਕਰ ਲਾਂਗੇ हो यू सेट। ਫਿਰ ਖੋਲ ਲਗੇ ਕੱਲ ਨੂੰ ਉਹ ਜਿਵੇਂ ਉਹ ਬੰਦਾ ਕਹਿੰਦਾ ਉਵੇਂ ਕਰ ਲਈਏ ਫਿਰ। ਕਰ ਲਾ ਫਿਰ ਜਮੇ ਛੱਡ ਦਈ ਇਹ ਪੈਰ ਤਾਂ ਪਾਸੇ ਰੱਖ ਲੈ ਜੀ। ਤੁਰਿਆ ਨਹੀਂ ਹੈ। ਵੇਖ ਨਵੀਂ ਜੋ ਨਿਕਲਦਾ ਤੂੰ ਆ ਜਾ ਓਏ। मच्छर मर गया मच्छर। ਮੈਂ ਕਹਿੰਦਾ ਆਈ ਸਹੀ ਆ ਓਏ ਸਲਾਂਸਰ ਜਾ ਨਹੀਂ ਪੈਂਦਾ ਮੂੰਹ ਤੇ ਬਹੁਤ ਤੇਜ਼ ਹੁੰਦਾ ਯਾਰ ਬਹੁਤ ਦੂਰ ਜਾਂਦਾ। लो जी ये टर्बो फिट करती सीगी रात ते हुण बनाउणा इहदा सलांसर ते एक टायर चेंज करने ते करदे आ हुण। टर्बो ते करती ओके ते सलांसर बनाउणा वेखने थोड़ा जिहा पैप लिया के बनावांगे ते होर भी ਇਹਦਾ ਮਾੜਾ ਮੋਟਾ ਜਿਹੜਾ ਰਹਿੰਦਾ ਕੰਮ ਕਰਦੇ ਆ। ਫਿਰ ਮੇਲਾ ਆ ਗਿਆ ਟੋਜਣ ਵਾਲਾ
ਤੇ ਕਰਦੇ ਹਾਂ ਹੱਲ। ਉਹਦੇ ਲਾਉਣਾ ਇੰਟਰਕੂਲਰ, ਇਹਦੇ ਲਾਉਣਾ ਇੰਟਰਕੂਲਰ, ਸ਼ੋ ਸ਼ੂ ਖੋਲੀ ਪਈ ਹੈ। ਇੰਟਰਕੂਲਰ ਫਿੱਟ ਕਰਦੇ ਹਾਂ। ਇੰਟਰਕੂਲਰ ਫਿੱਟ ਕਰਕੇ ਤੇ ਇਹ ਭਰਦੇ ਹਾਂ ਪਾਣੀ ਪੂਣੀ ਟਾਇਰਾਂ 'ਚ ਪਾਣੀ ਪੂਣੀ ਭਰਦੇ ਹਾਂ। ਇਹਦੇ ਵੇਟ ਵੀ ਪਾਉਣੇ ਆ, ਵੇਟ ਬੂਟ ਪਾ ਕੇ ਹੋਰ ਕਾਰੀ ਕੰਮ ਕਰਕੇ ਬਸ ਮੈਨੂੰ 2-3 ਦਿਨ ਹੀ ਰਹਿੰਦੇ ਆ ਤੇ ਕਰਦੇ ਆ ਸੈੱਟ। ਹੋਰ ਬਸ ਲਾਈਟਾਂ ਲੂਟਾਂ ਚਾਲੂ ਕਰ ਦਿਆਂਗੇ, ਤਾਰਾਂ ਤੂਰਾਂ ਹਿਲਾ ਦਿਆਂਗੇ ਨਾ ਦੁਬਾਰਾ। ਲਾ ਦੇ। ਲਓ ਜੀ ਟਾਇਰ ਖੋਲਣ ਲੱਗੇ ਆ, ਟਾਇਰ ਬਦਲਨੇ ਆ, ਟਾਇਰ ਬਦਲਦੇ ਆ। ਲਾ ਦੇ। ਆਹੋ ਆ ਜਾ। ਉਹਦਾ ਲੀਵਰ ਹੀ ਪਾਇਆ, ਉਹਦਾ ਲੀਵਰ ਹੀ ਪਾਇਆ ਬਸ, ਹੋਰ ਤਾਂ ਕੀ ਕੀਤਾ ਉਹਦਾ। ਤੇਰੇ ਤੋਂ ਨਹੀਂ ਲੈਂਦਾ ਯਾਰ। ਜੈਕ ਚੱਕ ਦੇ ਗਏ ਹੁਣ, ਥੋੜਾ ਜਿਹਾ ਲਾ ਦਾ ਦਿੱਤਾ ਜੈਕ, ਚੱਕ ਦੇ ਗਏ। ਲਓ ਜੀ ਇੱਕ ਤਾਂ ਕਾਸਤਾ ਤੇ ਦੂਜੇ ਨੂੰ ਵੀ ਜੈਕ ਲਾਈ ਜਾਂਦੇ ਆ, ਕਾਸ ਦਿੰਦੇ ਆ। ਇੱਕ ਕਾਸਤਾ ਆਖ ਦਿੰਦੇ ਬਸ, ਲੱਗੇ ਪਏ ਆ। ਉਧਰ ਵੀ ਉਹਨੂੰ ਕਰਨਾ, ਉਹ ਇੰਟਰਕੂਲਰ ਲਾਉਣਾ, ਖੋਲੀ ਜਾਂਦਾ ਇੱਥੇ। ਲਓ ਜੀ ਇੱਧਰਲੇ ਵੀ ਖੋਲਣ ਲੱਗੇ, ਖੋਲ ਕੇ ਤੇ ਕੱਢ ਦੇਣਾ ਟਾਇਰ ਬਾਹਰ। ਟਾਇਰ ਕੱਢ ਕੇ ਤੇ ਦੂਜਾ ਟਾਇਰ ਤੇ ਨਾ ਚੜਾ ਸਾਜਨ ਨਾਲ। ਲਓ ਜੱਕ ਦੇਈਏ ਚੱਕ। ਲਓ ਜੀ ਲਾਤਾ ਟਾਇਰ, ਨਾਟਕਾ ਹਲੇ ਹੁਣ। ਲਓ ਜੀ ਕਾਸਤੇ ਕਰਤੇ ਓਕੇ ਹਨਾ ਸਾਜਨ। ਓਕੇ ਆ, ਓਕੇ ਓਕੇ। ਜੈਕ ਦਿੱਤਾ ਲਾ। ਜੈਕ ਵੀ ਆਪਾਂ ਨਵਾਂ ਲਿਆਂਦਾ, ਉਹਦੇ ਲਵਾਇਆ ਵੇਚਣ ਗਏ ਕੁਆੜ ਚੋਂ ਲਿਆ, ਭਾਰਾ 13 ਕਿਲੋ ਦਾ, 13.5 ਕਿਲੋ ਦਾ ਕੁਆੜ ਚੋਂ ਲਿਆਂਦਾ। ਬਾਈ ਇਹਦਾ ਵਾਇਰਿੰਗ ਪੈਂਦਾ, ਕੱਲਾ ਵਾਇਰਿੰਗ ਪਾ ਕੇ ਤੈਨੂੰ ਧੋ ਕੇ ਰੰਗ ਮਾਰ ਦੇਣਾ। ਹਾਂ ਇੱਧਰਲਾ ਵੀ ਕਾਸਤਾ ਤਾਂ ਉਹਨੇ, ਤੇ ਉਹ ਵੀ ਲਾਉਣਾ ਇੰਟਰਕੂਲਰ, ਉਹ ਵੀ ਲੱਗਾ ਪਿਆ, ਕਰਦੇ ਆ ਫਿਟਿੰਗ। ਲਓ ਜੀ ਇਹਨੂੰ ਵੀ ਕਰਦੇ ਆ ਸੈਟਿੰਗ। ਉਹ ਖੁੱਲੀ ਜਾਂਦਾ, ਕਿੰਨਾ ਧੂਏ ਨਾਲ ਕਾਲਾ ਜਿਹਾ ਹੋਇਆ ਪਿਆ, ਜੈਨ ਜੂਨ ਜਿਹਾ ਸੀਗਾ ਪਾਟਿਆ ਵਾ। ਸੈਟਿੰਗ ਕਰੀ ਜਾਂਦੇ ਆ। ਟੋਜਨ ਆ ਗਿਆ, ਬੈਟਰੀ ਥੋੜੀ ਗਾਂਹ ਕਰ ਦੇਣੀ ਹੈ, ਇੰਟਰਕੂਲਰ ਲੱਗ ਜਾਊਗਾ। ਲਓ ਜੀ ਇੰਟਰਕੂਲਰ ਲੱਗੇ ਫਿੱਟ ਕਰਨ, ਤੇ ਐਂਗਲ ਵੱਢ ਲਈ ਤੇ ਸਰਾਖਾਂ ਦੀਆਂ ਲਾ ਲਈਏ ਨਿਸ਼ਾਨੀਆਂ। ਫਿਰ ਪੱਤੀ ਬਣਾਵਾਂਗੇ, ਪੱਤੀ ਬਣਾ ਕੇ ਤੇ ਕਰਾਂਗੇ ਇੰਟਰਕੂਲਰ ਫਿੱਟ। ਉਧਰ ਡਰੈਲ ਨਾਲ ਕੱਢਣੇ ਸਾਲ ਦਾ, ਉਹ ਪੱਤੀ ਲਿਆਂਦੀ ਪਈ ਹੈ। ਲਓ ਜੀ ਪੱਤੀਆਂ ਵੈਲਡ ਕਰਨ ਲੱਗੇ, ਪੱਤੀਆਂ ਵੈਲਡ ਕਰ ਦੇ ਕੇ ਫਿਰ ਥੱਲੇ ਲਾ ਕੇ ਕਰ ਦੇਂਗੇ ਪੱਕੀਆਂ। ਫਿਰ ਮਾੜੇ ਮਾੜੇ ਟਾਂਕੇ ਲਾ ਲਏ। ਲਓ ਜੀ ਇੰਟਰਕੂਲਰ ਤਾਂ ਕਰਤਾ ਫਿੱਟ, ਇੰਟਰਕੂਲਰ ਕਰਤਾ ਫਿੱਟ। ਬੈਟਰੀ ਵੀ ਉਰੇ ਨੂੰ ਕਰਤੀ ਪੱਤੀ ਲਾ ਕੇ, ਇੱਕ ਆਹ ਪੱਤੀ ਲਾਤੀ ਹੈ ਵੀ ਪਰੇ ਨੂੰ ਨਾ ਜਾਵੇ। ਸਾਰੀ ਕਰਤੀ ਸੈਟਿੰਗ ਇਹਦੀ ਤਾਂ। ਪਾਈਪਾਂ ਗਏ ਆ ਲੈਣ, ਹੁਣ ਪਾਈਪਾਂ ਬਣਾਉਣੀਆਂ ਤੇ ਪਾਈਪਾਂ ਲਾਉਣੇ ਫਿਰ ਹਜੇ, ਯਾਨੀ ਕਿ ਉਹ ਕੇਰਾਂ ਬਿਲਡਿੰਗ ਨਾਲ ਕਰਤਾ ਸੈਟਿੰਗ, ਕਰਦੇ ਆ ਹੁਣ ਸੈੱਟ। ਲਓ ਜੀ ਪਾਈਪਾਂ ਬਣਾਉਣ ਲੱਗੇ ਆ, ਬਣਾ ਦੇਗੇ ਪਾਈਪਾਂ। ਐਲਬੋ ਜੇ ਲਿਆਂਦੇ ਆ, ਐਲਬੋ ਜੇ ਲਾ ਕੇ ਤੇ ਲੋਹੇ ਦੀ ਪਾਈਪ ਲਾ ਕੇ ਬਣਾ ਦੇਣੀ ਲੱਗੇ ਵੇ। ਲਓ ਜੀ ਉਹ ਵੀ ਵੈਲਡਿੰਗ ਕਰਦੇ ਆ, ਥੱਲੇ ਲਾ ਕੇ ਕਰਨੀ ਪਈ। ਉੱਤੇ ਕੇਰਾਂ ਟਾਂਕੇ ਲਾ ਲਏ ਸੀਗੇ, ਤੇ ਥੱਲੇ ਲਾ ਕੇ ਹੁਣ ਸਵਾਰ ਕੇ ਵੈਲਡਿੰਗ ਹੋ ਗਈ, ਪੱਕਾ ਕਰਕੇ ਦਿੰਦੇ ਕਰੀ ਜਾਂਦੇ। ਲਓ ਜੀ ਲੱਗੇ ਪਏ ਆ,
ਕਰਨਾ ਉਹ ਚੈੱਕ ਕਰਦੇ ਆ, ਪਾਣੀ ਪਾ ਕੇ ਚੈੱਕ ਕਰਾਂਗੇ ਆ ਕਿੰਨਾ ਕਿ ਚੜਾਇਆ ਇਹ ਲੀਕ ਤਾਂ ਨਹੀਂਗਾ। ਨਾ ਹੋਇਆ ਫਿਰ ਦੁਬਾਰਾ ਮੜਾ ਜਿਹਾ ਗੈਸ ਵੈਲਡ ਕਰਾ ਦੇਵਾਂਗੇ। ਲੱਗੇ ਪਏ ਆ ਸੈਟਿੰਗ ਕਰਕੇ ਇਹਨੂੰ ਫਿਰ ਹੋਊਗਾ। ਭੋਰਾ ਵੀ ਲੀਕ ਨਹੀਂ ਚਾਹੀਦਾ ਕਿ ਨਹੀਂ ਤਾਂ ਫਿਰ ਹਵਾ ਖਿੱਚੂਗਾ।